अस्सलाम वालेकुम जी, की हाल चाल ने सारे दोस्त सारे ठीक ठाक हो खैर करिए दे नाल सारे दोस्तों नूं दस्या होया सी कल रात दा अपडेट कीता सी एक स्टेटस के कबूतर परवी दे विच अपनी एक आइडियल शख्सियत दा शौक तुहानूं करावांगा जनाब उस्ताद मलक मुबशर खोखर साहब किसी तरफ दे मोहताज नहीं। बड़ा अच्छा माशाल्लाह उन्हां दा सिलसिला जा रहा शौक दा। मैं लाहौर दो दिन तो मौजूद सी उस्ताद उन्होंने रबता किया कि टाइम दियो थोड़ा जहा उन्हों की मेहरबानी है कि उन्होंने अपने कीमती टाइम चो कुछ टाइम साढ़े वास्ते कटिया। बड़ी अच्छी मेहमानबाजी की थी, बड़ा बड़ा कीमती अपना टाइम सानू दिता, बहुत मतलब मुहब्बत और प्यार उस्ताद ने साडे नाल कीता। और मैं दोस्तों नूं दिखाना चाह रहा सी कि बहुत सारे इंटरव्यूज वगैरह असी करते रहने जो कि साड़ी फील्ड है, साड़ा ये पेशा है, असी अच्छे तो अच्छा कबूतर अच्छे तो अच्छा उस्ताद साड़ी कोशिश होंगी कि असी दिखाईए। मुबशर भाई दे कबूतरां दियां मैं बेशुमार मतलब तुहानू वीडियो दिखा चुके हैं, घरों भी इतों छत तो भी, तो बड़िया अलग उन्हां दी कबूतरां दियां परफॉर्मेंसेज ने। मुबशर भाई दे हुण भी कबूतर जिहड़े ने माशाल्लाह बड़ी आला कारकरदगी दिखा रहे ने। ते मैं समझदा कबूतरां दा क्रेडिट जिहड़ा वो ते अपनी जगह ते मुबशर भाई दी जिहड़ी है सिलेक्शन और इन्हां दी जिहड़ी संभाल आ और इन्हां दी जिहड़ी टीम आ टीम वर्क आ असल ते वो जिहड़ी मतलब जिहड़ी है वो बेहतरीन है जिहदी वजह तो रिजल्ट अलहमदुल्ला बेहतरीन आ रहा। ते तुहानूं छत दा व्यू दिखाने अज भी उन्होंने फड़क लई हुई है और 10 तो 12 कबूतर उपर ने। तो मैं आया सी उदो एक बैठा सी 15 दे विच ते बड़े मुतमईन ने और बड़े मतलब तसली बख्श कबूतरां दे उन्हां दियां दी परफॉर्मेंस आ रही है। अच्छा दा व्यू तुसी देखो उपर कबूतर फिरदे पे ने इन्हां दे अज हां जी आ गया विच ओ उपर वाला आ रहा विच ਤੁਸੀਂ ਦੇਖ ਲਓ ਮਤਲਬ ਟਾਈਮ ਵੀ ਇਸ ਟਾਈਮ 4 ਵਜੇ ਦਾ ਟਾਈਮ ਆ ਲੇਕਿਨ ਇਹਨਾਂ ਦੇ ਕਬੂਤਰਾਂ ਦੇ ਕੁੰਦੇ ਚਲਾਉਣ ਦਾ ਸਟਾਈਲ ਦੇਖ ਲਓ ਤੁਸੀਂ माशाल्लाह। तकरीबन काफ़ी कबूतर उपर ने। कैमरे का रुख करते हैं उस्ताद मलक मुबशर खोखर साहब वाल 137 वाचिंग व्यूज ने। मज़ा आएगा गपशप का भी और शौक का भी। मैं स्टेटस अपडेट करता सी कि तुहानूं परवाजी कबूतरां का शौक करावांगे लेकिन अज फड़क उन्होंने दिती हुई है। तो चलो बहरहाल फिर भी कुछ ना कुछ गुजारा मुजारा तो करांगे। अस्सलाम वालेकुम उस्ताद मोहतर, की हाल चाल ने? ठीक ठाक हो खैर खरीयत है? सेहता तबीता ठीक ने? बहुत बहुत शुक्रिया उस्ताद जी, तुसी बड़ा अपना कीमती टाइम जिहड़ा उह सानूं दित्ता। ते कबूतरबाजी दे हवाले ना माशाल्लाह लाहौर दी टॉप परवाज मेरे ख्याल तुहाडे कोल आई है प्यारे दी, कोई डिटेल दसो कि किन्ने प्यारियां दे विच तुहाडी एंट्री सी और की तुहाडा स्कोर जा रहा हुण तक? अच्छा
ਠੀਕ ਹੋ ਨਹੀਂ ਇਨਸ਼ਾਅੱਲਾ ਅੱਗੋਂ ਥੋੜ੍ਹਾ ਜਿਹਾ ਮੌਸਮ ਸਖਤ ਹੋਏਗਾ ਟਾਈਮ ਕੇ ਵੀ ਲਾਈ ਜਾਣਗੇ ਕਿਉਂਕਿ ਮੌਸਮ ਬੜਾ ਨਰਮ ਹੈ ਜੀ ਅਤੇ ਸੱਤ ਤੋਂ ਪਾਰ ਕਿੰਨੇ ਕਬੂਤਰ ਬੈਠੇ ਆ ਬਸ਼ੀਰ ਭਾਈ 10 ਕਬੂਤਰ 7 ਤੋਂ ਪਾਰ ਕੋਈ ਦੱਸ ਸਕਦੇ ਟਾਈਮ ਉਹਦਾ ਕੀ ਸੀ ਮਤਲਬ ਲੇਬਰ ਇਸ ਤਰ੍ਹਾਂ ਹੀ ਕਿ 7:56 ਤੋਂ ਬਾਅਦ ਨਾ ਅਸੀਂ ਤਾਂ ਉਹੀ ਗਿਣਨੇ ਨੇ ਜਿਹੜੇ ਕਬੂਤਰ ਪਰਚੇ ਦੇ ਆਏ ਹਾਂਜੀ ਠੀਕ ਹੈ 6:56 ਤੋਂ ਰੱਖ ਕੇ ਨਾ ਅਤੇ 7:29:56 ਤੱਕ 10 ਕਬੂਤਰ ਅੱਛਾ ਜੀ ਉਸ ਤੋਂ ਬਾਅਦ ਵੀ ਵੈਸੇ ਬੈਠੇ ਉਸ ਤੋਂ ਬਾਅਦ ਇੱਕ 8:15 ਬੈਠਾ ਹੈ ਇੱਕ 8 ਜੋੜੀ 8 ਪੈਂਦੀਆਂ ਤੇ ਬੈਠੀ ਹੈ ਅੱਛਾ ਮਤਲਬ ਟੋਟਲ ਸਾਡੇ ਕੋਲ 18 ਕਬੂਤਰ ਬੈਠੇ ਟੋਟਲ 18 ਕਬੂਤਰ ਬੈਠੇ ਹਾਂਜੀ ਇੱਕ ਸੁਬਹ ਆ ਗਿਆ ਸੀ ਦੋ ਨਹੀਂ ਆਏ ਸੁਪਰ ਪਰਵਾਜ਼ ਆਈ ਠੀਕ ਹੋ ਗਿਆ ਤੇ ਐਤਵਾਰ ਵਾਲੇ ਦਿਨ ਵੀ ਤੁਹਾਡੀ ਫੜਕ ਹੈ ਨਾ ਕਿੰਨੀਆਂ ਫੜਕਾਂ ਦਾ ਇਹ ਆਰਡਰ ਪਏ ਨੇ ਸਾਰੇ ਇਹ ਹੁਣ ਐਤਵਾਰ ਵਾਲੇ ਦਿਨ 11 ਕਬੂਤਰਾਂ ਦਾ ਇਹ ਦੂਸਰੀ ਫੜਕ ਹੈ ਹਾਂਜੀ ਦੂਸਰਾ ਐਤਵਾਰ ਇਹ ਦੂਸਰਾ ਐਤਵਾਰ ਆਰਡਰ ਠੀਕ ਹੋ ਗਿਆ ਤੇ ਕੀ ਉਮੀਦ ਆ ਕਬੂਤਰਾਂ ਤੋਂ ਕੀ ਮਤਲਬ ਅਸੈਸਮੈਂਟ ਕੀ ਮਤਲਬ ਤੁਸੀਂ ਦੇਖ ਰਹੇ ਹੋ ਕਬੂਤਰ ਅਲਹਮਦੁਲਿਲਾ ਜ਼ੈਨ ਭਾਈ ਹਾਰ ਜਿੱਤ ਦਾ ਅੱਲਾਹ ਤਾਲਾ ਨੂੰ ਪਤਾ ਹੈ ਜੀ ਕਬੂਤਰ ਫਿਰ ਸ਼ਾਮ ਨੂੰ ਰਾਤ ਨੂੰ ਲੈਣ ਵਾਹ ਜੀ ਕੀ ਬਾਤ ਹੈ ਮਾਸ਼ਾਅੱਲਾ ਦੇਖੋ ਹੁਣ ਸੈਕਿੰਡਾਂ ਤੋਂ ਹਾਰ ਜਿੱਤ ਹੋ ਜਾਵੇ ਤੇ ਉਹਦਾ ਕੁਛ ਕਹਿ ਨਹੀਂ ਸਕਦੇ ਅਸੀਂ ਆਪਣੀ ਤਿਆਰੀ ਤੋਂ ਆਪਣੇ ਕਬੂਤਰਾਂ ਤੋਂ ਇੰਨੇ ਮੁਤਮਿਨ ਹੈਗੇ ਹਾਂ ਕਿ ਮੈਨੂੰ ਲੱਗਦਾ ਪਹਿਲਾ ਕਬੂਤਰ ਸਾਡਾ 4-5 ਤਰਾਸ ਕਰਕੇ ਬਹਿਣਾ ਸ਼ੁਰੂ ਸੁਭਾਨ ਅੱਲਾਹ ਜੀ ਮਾਸ਼ਾਅੱਲਾ ਮਾਸ਼ਾਅੱਲਾ ਇਨਸ਼ਾਅੱਲਾ ਜੀ ਇਸ ਤਰ੍ਹਾਂ ਹੀ ਹੋਏਗਾ ਇਨਸ਼ਾਅੱਲਾ ਅੱਜ ਕਬੂਤਰ ਕਿੰਨੇ ਵਜੇ ਉਡਾਏ ਨੇ ਤੇ ਕਿੰਨੇ ਬੈਠ ਗਏ ਹੁਣ ਤੱਕ ਜੈਨ ਭਾਈ ਸਵੇਰ 6:00 ਉਡਾਏ ਜੀ ਅੱਛਾ ਜੀ ਉਹ ਹੀ ਜਿਹੜੇ ਉੱਡੇ ਸੀ ਉਹਨਾਂ 'ਚੋਂ 18 ਕਬੂਤਰ ਸੀ ਨਾ ਸਾਡੇ ਕੋਲ 19 ਮਤਲਬ ਸੁਬਹ ਆਇਆ ਉਹਨਾਂ 'ਚੋਂ ਅੱਜ ਲਏ ਸੀ 15 ਅੱਛਾ ਜੀ 15 ਵਿੱਚੋਂ ਹੁਣ 5 ਬਹਿ ਗਏ ਦੇਖੋ ਜੀ ਹਰ ਉਸਤਾਦ ਦੇ ਮਾਸ਼ਾਅੱਲਾ ਅੱਛੇ ਰਿਜ਼ਲਟ ਆ ਰਿਹਾ ਜਿਹੜੇ ਵੀ ਗੇਮ ਚ ਨੇ ਸਾਰਿਆਂ ਦੇ ਰਾਤ ਨੂੰ ਕਬੂਤਰ ਬਹਿ ਰਹੇ ਜਿਨ੍ਹਾਂ ਨਾਲ ਸਾਡੀਆਂ ਬਾਜ਼ੀਆਂ ਸੀ ਉਹਨਾਂ ਦੇ ਵੀ ਰਾਤ ਨੂੰ ਬੈਠੇ ਨੇ ਜੀ ਇਸ ਜੋੜੇ ਦੇ ਦੋ ਭੈਣ ਭਰਾ ਮਤਲਬ ਬਾਜੀ ਕਿਸੇ ਨੇ ਕਮਾਦੀ ਇੱਕ ਨਰ ਅੱਛਾ ਜੀ ਇੱਕ ਨਰ ਬੈਠਾ 6:00 ਮੇਰੇ 53 ਮਿੰਟਾਂ ਦੇ ਅੱਛਾ ਜੀ ਅਤੇ ਕਮਾਦੀ ਬੈਠੀ ਹੈ 7:52 6:53 ਅਤੇ 7:52 ਇਸ ਜੋੜੇ ਦਾ ਬੱਚੇ ਮਾਸ਼ਾਅੱਲਾ ਇਹ ਨਰ ਅੱਛਾ ਜੀ ਇਹ ਤੁਸੀਂ ਖੜੋ ਲਓ ਜੀ ਦੇਖੋ ਉਸਤਾਦ ਹੋਣਾ ਦੇ ਕੋਲ ਜਿਹੜੀਆਂ ਪਰਵਾਜ਼ਾਂ ਜਿਹੜੀਆਂ ਨੇ ਉਹ ਇਹਨਾਂ ਦੀਆਂ ਆ ਰਹੀਆਂ ਇਹਨਾਂ ਦੇ ਬੱਚਿਆਂ ਦੀਆਂ ਆ ਰਹੀਆਂ ਹੋਰ ਕਰੀਬ ਕਰੋ ਜੀ ਕਰਦੋ ਸਾਰਾ ਹੋਰ ਕਰੀਬ ਕਰੋ ਬਸ ਕਲਿੱਕ ਕਰੋ ਮਾਸ਼ਾਅੱਲਾ ਬਹੁਤ ਹੀ ਅੱਛੇ ਪਰਾਂ ਦੀ ਤਰਤੀਬ ਹੈ ਔਰ ਪਹਿਲੇ ਪਰ ਤੋਂ ਲੈ ਕੇ ਬਾਹਰ ਦੇ 10ਵੇਂ ਪਰ ਤੱਕ ਤੁਸੀਂ ਪਰਾਂ ਦਾ ਸਟਰਕਚਰ ਚੈੱਕ ਕਰ ਲਓ ਕੈਸਾ ਮਾਸ਼ਾਅੱਲਾ ਔਰ ਇਹ ਇੱਕ
ऐसी निशानी है जिहड़ी सिर्फ भाई मुबशर नूं पता है कि की निशानी है या की नहीं निशानी, अदरवाइज होर किसी बंदे नूं पता नहीं लगना। मोती और अठल्ला सिर्फ इस पार्टी के ही बंदे जिहड़े ने वो नाल पाने। लेकिन कबूतरी लो जी माशाल्लाह क्या बात लो जी, एक स्लेटन कबूतरी इन्हां दे बच्चे जिहड़े ने माशाल्लाह मुबशर भाई नूं बड़ी उम्मीद है कि टॉप करेंगे। माशाल्लाह दूर करो यदि दुम का भी स्टाइल देखो कबूतरी का कैसी दुम जी सर जी। देखो कबूतरी का कुंदा इस जोड़े ने दो एक पट्टी का पट्टा सी बाजी। अच्छा जी एम आर जी ठीक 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 जी। दोस्तों देखो बगल देखो कबूतरी की बाहर से पर देखो दुम देखो और बड़ी अला कबूतरी और बड़े शानदार पर मालिक मुबशर भाई है। ब्लड वाइज कि कबूतरी ने कहड़ा ब्लड कहते हो तो अच्छा जी डब्बा चो जी डब्बा निकली जानलेवा चो बाकी बहुत बड़ा ही अकलमंद जोड़ा है मुबशर भाई। लो जी आज जोड़े की भी पट्टी है भाई दे कोल मजेदार परफॉर्मेंस दे विच दूर करो जरा जी। दोस्तों इनू अल्लाह की रहमत ना भी दे भी पर चंगे लगे हुए देख लो ये बगलों तो लैके ये बाहर के पर तक ये लेंथ ये पर स्टाइल बाहर के सारे काले अंदर के सारे ही चिट्टे देख लो माशाल्लाह माशाल्लाह। और इनू उस्ताद होना ने वाहवा जेवर पाया ताजी कबूतर नशा कराता है ताजी कबूतरी ने भी सोने के पर लगे बाहर दो पर कोई फर्क नहीं दसवीं नौ बहुत ही अलग है कि ब्लड लाइन लाल भरी भी एक माशाल्लाह उड़ता पे है और
ਦੇਖੋ ਤੁਸੀਂ ਉਹ ਬੈਠਾ ਜੀ 5:38 ਦੇ ਦਾ ਬੱਚਾ ਬੈਠਾ ਜੀ ਕਬੂਤਰੀ ਦਾ ਬਹੁਤ ਹੀ ਆ ਪੱਲਾ ਹੀ ਨਹੀਂ ਮੁੱਕਦਾ ਦੇਖੋ ਜਿੱਥੇ ਮਰਜ਼ੀ ਲਈ ਉਹ ਨਰਸੀ ਪਹਿਲਾਂ ਤੇ ਇਹ ਵਾਲੀ ਮਾਦੀ ਦੇਖੋ ਬਾਹਰ ਦੇ ਪਰ ਵੀ ਇਹਦੇ ਬੜੇ ਸ਼ਾਨਦਾਰ ਯਾਰ ਇੱਕ ਤਸਵੀਰ ਵਾਲੀ ਮਾਦੀ ਵੀ ਇਸ ਕੁੱਤੇ 'ਚ ਉਹਦਾ ਵੀ ਗਾਇਨ ਮਾਸ਼ਾਅੱਲਾ ਬੜੇ ਪੱਕੇ ਕੀੜੇ ਕਬੂਤਰ ਨੇ ਡੱਬ ਵਾਲਿਆਂ ਦੇ ਵਿੱਚੋਂ ਨਿਕਲੀ ਹੋਈ ਹੈ ਕਮਾਲ ਦਾ ਜਿਸਮ ਔਰ ਕਮਾਲ ਦਾ ਇਹਦਾ ਪਾਰਕ ਹੁੰਦਾ ਨਹੀਂ ਇਹ ਦੇਖੋ ਚੀਨੇ ਵੀ ਕੱਢਦੇ ਆ ਮੁਬਸ਼ਰ ਮਾਦੀ ਤਸਵੀਰ ਵਾਲੇ ਕਿਸੇ ਕਰੋ ਜੀ ਕਰੋ ਪਲੀਜ਼ ਤਸਵੀਰ ਵਾਲੀ ਕਬੂਤਰੀ ਵਾਲੀ ਬਸ਼ਰ ਭਾਈ ਦੂਰ ਕਰੋ ਜ਼ਰਾ ਅੱਜ ਫੜਕ ਵੀ ਲਈ ਹੈ ਲੇਕਿਨ ਉਹਨਾਂ ਦੀ ਮਿਹਰਬਾਨੀ ਹੈ ਕਿ ਉਹ ਸਾਰੀਆਂ ਚੀਜ਼ਾਂ ਛੱਡ ਕੇ ਜ਼ਰਾ ਸਾਡੇ ਨਾਲ ਸਾਨੂੰ ਟਾਈਮ ਦੇ ਰਹੇ ਨੇ ਇਹ ਤਸਵੀਰ ਵਾਲੀ ਕਬੂਤਰੀ ਮੁਬਸ਼ਰ ਭਾਈ ਦੀ ਮਾਸ਼ਾ ਅੱਲਾ ਜ਼ਿਆਦਾ ਜੀ ਇਹ ਨਾਰ ਇਹਦੇ ਨਾਲ ਲੱਗਾ ਹਾਂਜੀ ਇਹ ਵਾਲਾ ਨਾਰ ਲੱਗਾ ਇਸ ਕਬੂਤਰੀ ਨੂੰ ਜਾ ਰਹੇ ਆ ਕਿਹਦਾ ਪੁੱਤਰ ਕਿਹੜੀ ਹਾਂਜੀ ਇਹ ਕਿਹਦਾ ਪੁੱਤਰ ਤਾਜ਼ੀ ਕਿਹੜੀ ਇਹ ਮਤਲਬ ਇਹ ਵੀ ਤਸਵੀਰ ਵਾਲਿਆਂ 'ਚ ਹੋਈ ਹਾਂਜੀ ਤਸਵੀਰ ਵਾਲਾ ਅਲਮਾਰੀ ਵਾਲਾ ਪੇਪਰ ਹਾਂਜੀ
ਬਹੁਤ ਜ਼ਰਾ ਕਰੀਬ ਕਰੋ ਜੀ, ਕਲੋਜ਼ ਕਰਕੇ ਜ਼ਰਾ ਪਰਾਂ ਦਾ ਚੜ੍ਹਾ ਤੇ ਦਿਖਾਓ ਦੋਸਤਾਂ ਨੂੰ। ਇੰਨੇ ਚੌੜੇ ਪਰ ਔਰ ਇਸ ਤਰ੍ਹਾਂ ਦੀ ਗ੍ਰਿਪ ਔਰ ਇੱਦਾਂ ਦੀ ਤਾਸ਼ ਜਿਹੜੀ ਹੈ ਨਾ ਬਹੁਤ ਘੱਟ ਪਰਾਂ ਨੂੰ ਲੱਗੀ ਹੁੰਦੀ। ਅੱਛਾ ਜੀ, ਔਰ ਬੇਮਿਸਾਲ ਕਬੂਤਰ ਹੈ ਜੀ, ਬੇਮਿਸਾਲ ਕਬੂਤਰ। ਅੱਛਾ ਜੀ, ਇਹ ਵੀ ਤਸਵੀਰ ਵਾਲੇ ਦੋ ਜਗ੍ਹਾ ਦੇ ਮੰਗਾਣੇ ਨਾ ਇੱਧਰ ਤੇ ਦਿਓ ਦਸ ਸਿਰਫ ਬਗੈਰ ਰੱਖਣਾ ਹੁੰਦਾ ਇੱਥੇ। ਅਗਰ ਤਸਵੀਰ ਵਾਲਾ ਹੈ ਜਾਂ ਇੱਥੇ ਅਗਰ ਡੱਬਾ ਵਾਲਾ ਜੋ ਵੀ ਹੈ ਉਹ ਹੋਏਗਾ ਇੱਥੇ ਅਲਹਮਦੁਲਿਲਾ ਰਿਜ਼ਲਟ। ਦੂਰ ਕਰੋ ਵੀ ਦਿਖਾਉਂਦਾ, ਇਹਦਾ ਰੰਗ ਵੀ ਦਿਖਾਉਂਦਾ ਬਹੁਤ ਅਲੱਗ ਮੇਨ ਬਰੀਡਰ ਕਬੂਤਰ ਯਾਰ ਪੂਰਾ ਪਤਾ ਹੈ। ਇਹਦਾ ਕਲਰ ਵੀ ਬੜਾ ਪੱਕਾ ਹੈ, ਕਲਿੱਕਰ ਵੀ ਜਿਹੜਾ ਉੱਥੇ ਬਹੁਤ ਪੱਕੇ ਰੰਗ ਦਾ ਕਬੂਤਰ। ਲੈਂਥ ਵੀ ਬਹੁਤ ਅੱਛੀ ਹੈ, ਸ਼ੇਪ ਵੀ ਬਹੁਤ ਅੱਛੀ ਹੈ, ਕਲਰ ਵੀ ਦੇਖੋ ਤੁਸੀਂ ਪੂਰੇ ਦਾ ਪੱਕਾ ਪੀਲਾ ਰੰਗ ਹੈ ਇਹਦਾ। ਕਬੂਤਰੀ ਆਈ ਹੁਣ ਮੇਰੇ ਆ ਕੇ ਜੀ, ਇਹ ਕਬੂਤਰੀ ਮੈਂ ਝਾਰੇ ਨੂੰ ਕਿਹਾ ਸੀ ਕਿ ਅੱਜ ਇਹਦਾ ਸ਼ੌਕ ਕਰਨ ਆਇਆ ਸੀ ਜੀ ਮੈਂ ਲਾਹੌਰ ਨੂੰ, ਮੈਂ ਤੁਹਾਨੂੰ ਹੀ ਸ਼ੌਕ ਕਰਾ ਦੀ ਜੀ, ਉਸਤਾਦ ਦੀ ਮਿਹਰਬਾਨੀ, ਉਹਨਾਂ ਨੇ ਬਗੈਰ ਕਿਉਂ ਨਹੀਂ ਦਿਖਾਤੀ। ਇਹ ਫੇਵਰੇਟ ਕਬੂਤਰੀ ਜੀ ਮੇਰੀ, ਤਸਵੀਰ ਵਾਲੇ ਕਬੂਤਰਾਂ ਦੇ ਵਿੱਚੋਂ ਉਸਤਾਦ ਦੀ ਛੱਤ ਹੈ, ਜਵਾਬ ਨਹੀਂ ਆਉਂਦਾ। ਬਈ ਕਮਾਲ ਆ, ਮਾਸ਼ਾਅੱਲਾ ਸੁਭਾਨ ਅੱਲਾ। ਔਰ ਇਹਦਾ ਪਾਰਕੁੰਦਾ ਵੀ ਦੇਖੋ, ਜਵਾਬ ਨਹੀਂ। ਸਾਰੀ ਪਾਰ ਚੰਗੀ ਲੱਗੀ ਹੈ, ਚੈਂਪੀਅਨ ਕਬੂਤਰੀ ਹੈ। ਬਸ਼ਰ ਬਾਈ ਇਹਦੇ ਵੀ ਕੋਈ ਅੱਗੇ ਬਣਾਏ ਕੱਟੇ ਤੁਸੀਂ? ਮੈਂ ਹੁਣ ਲਾਇਆ ਹਲੇ ਨਹੀਂ, ਅਜੇ ਕੱਟੇ ਦਿੰਦੇ ਮੈਂ ਤੁਹਾਨੂੰ। ਅੱਛਾ ਜੀ, ਇਹ ਕਬੂਤਰ ਕਿਹਦੇ ਨਾਲ ਲੱਗਾ? ਇਹਦੀ ਮਰਜ਼ੀ ਕਰ, ਮੈਂ ਅੱਗੇ ਕਰਾਂ ਥੋੜ੍ਹੀ ਜਿਹੀ ਕੁਰਸੀ ਤੰਗ ਤਾਂ ਨਹੀਂ ਜੀ। ਦੋਸਤੋ ਇਹ ਕਬੂਤਰ ਵੀ ਦੇਖੋ ਤੁਸੀਂ, ਬਹੁਤ ਹੀ ਆਲਾ ਇਹ ਵੀ ਰੰਗ ਹੈ। ਅਸਲ ਲਾਲ ਪਰੀ ਹੈ ਮਸ਼ਰ ਭਾਈ? ਹਾਂਜੀ, ਅਲਮਾਰੀ ਵਾਲੇ। ਠੀਕ ਹੋ ਗਿਆ, ਇਹ ਵੀ ਉੱਡਿਆ ਹੋਇਆ ਅਲਮਾਰੀ ਵਾਲੇ, ਜਿਹੜਾ ਪਹਿਲੇ ਉੱਡਿਆ ਹੋਇਆ ਤਸਵੀਰ ਵਾਲੇ ਲੱਗਿਆ ਉਹਦਾ ਭਰਾ ਇਹਨੇ ਨਾ। ਹਾਂ ਬਿਲਕੁਲ, ਕੈਸੇ ਰੰਗ ਨੇ ਕਬੂਤਰਾਂ ਦੇ ਸ਼ੋਲਡਰ ਤੇ ਬੰਦ ਕੈਸੇ ਬਣੇ ਹੋਏ ਨੇ। ਤਸਵੀਰ ਵਾਲਿਆਂ ਦਾ ਖਜ਼ਾਨਾ ਅੱਜ ਸਾਨੂੰ ਵਿਖਾਇਆ, ਲਓ ਜੀ ਦੇਖੋ ਪਿਆਰੇ ਉਹ ਤਸਵੀਰ ਵਾਲਿਆਂ ਦੀਆਂ ਪਿੱਠਾਂ ਗਿਰੀਆਂ। ਸਾਹ ਜੀ ਇਹ ਤਾਂ ਤੁਸੀਂ ਤਸਵੀਰ ਵਾਲੇ ਵੀ ਆਪਣੇ ਚੀਨੇ ਚ ਪਾਉਂਦੇ ਹੋਵੋਗੇ? ਜੀ ਦੋਸਤੋ ਇਹ ਵੀ ਕਬੂਤਰੀ ਐਸੀ ਆਪਣੀ ਮਰਜ਼ੀ ਨਾਲ ਕਿਸੇ ਨਾਲ ਨਾ ਲੱਗ ਜੇ ਨਾ,
ਜਿਹਦੇ ਨਾਲ ਮਰਜ਼ੀ ਲੱਗ ਜਾਏ ਬੱਚਾ ਉਡਾਏਗੀ ਕਬੂਤਰ। ਔਰ ਇਹਦਾ ਸਕਰੀਨਸ਼ਾਟ ਲੈ ਲਓ ਅਤੇ ਮੈਨੂੰ ਵੀ ਜ਼ਰੂਰ ਸੈਂਡ ਕਰਿਓ ਅਤੇ ਆਪਣੇ ਕੋਲ ਵੀ ਰੱਖੋ, ਤੁਹਾਨੂੰ ਮਜ਼ਾ ਆਏਗਾ। ਇਹਨੂੰ ਸਾਰੇ ਪਰ ਅੱਲਾ ਪਾਕ ਨੇ ਚੰਗੇ ਲਾਏ। ਬਹੁਤ ਹੀ ਆਲਾ ਕਬੂਤਰੀ ਬਣ, ਮਜ਼ਾ ਆ। ਲਓ ਜੀ ਕਬੂਤਰ ਆ, ਕਿਤੇ ਰੱਬ ਨੇ ਬਣਾਇਆ ਜੀ, ਮਾਸ਼ਾਅੱਲਾ ਮਾਸ਼ਾਅੱਲਾ, ਸ਼ਾਹਕਾਰ ਕਬੂਤਰ ਆ। ਬੜੇ ਵਾਲਾ ਪਾਰਕ ਹੁੰਦੇ ਦਾ ਮਾਲਕ, ਅੰਦਰੋਂ ਬਾਹਰੋਂ ਪੂਰਾ ਚੱਕਰ। ਇਸ ਜੋੜੇ ਦਾ ਬੱਚਾ ਨਾ ਜਦੋਂ ਆਇਆ ਬਾਜੂ 'ਤੇ ਲਾ ਦੇਈਏ। ਮਾਸ਼ਾਅੱਲਾ ਮਾਦੀ ਕਿਹੜੀ ਲਾਈ, ਮਾਦੀ ਵੀ ਤੁਸੀਂ ਪਰੀ ਲਾ ਦਿੱਤੀ ਜੀ। ਦੋਸਤੋ ਦੇਖੋ ਮੁਬੱਸ਼ਰ ਬਾਈ ਨੇ ਕੈਸੀਆਂ ਕੈਸੀਆਂ ਬਲਾਵਾਂ ਲਾਈਆਂ ਨੇ, ਸਿੱਧੀਆਂ ਉਹ ਸਿੱਧੀਆਂ ਲਾ ਕੇ ਛੱਡ ਦਿੰਦੇ ਆ। ਕਲਿੱਕ ਕਰੋ ਜੀ, ਹੁਣ ਕਰੋ, ਕਰੀਬ ਕਰੋ। ਬਹੁਤ ਆਲਾ ਜੀ, ਬਹੁਤ ਹੀ ਆਲਾ। ਪੱਕਾ ਰੰਗ, ਪੱਕਾ ਜਿਸਮ, ਔਰ ਬਹੁਤ ਅੱਛਾ ਕੁੰਡਾ। ਬੜੀ ਪ੍ਰੇਰ ਕਬੂਤਰ, ਮੁਬੱਸ਼ਰ ਬਾਈ। ਅਗਰ ਆਪਣੇ ਚੀਨੇ ਕਬੂਤਰ ਤੁਸੀਂ ਕੁਝ ਪਰ ਸ਼ਾਮਿਲ ਕਰਨਾ ਚਾਹੋ ਤੇ ਕਿਹੜਾ ਕਰਦੇ ਹੋ, ਜੇ ਜਿਹੜਾ ਕਰਦੇ ਹੋ ਕਿਹੜਾ ਹੈ? ਅੱਛਾ ਜੀ, ਲਓ ਜੀ ਇਹ ਚੀਨੇ ਕਬੂਤਰਾਂ ਦੇ ਵਿੱਚ ਉਸਤਾਦ ਨੂੰ ਸ਼ਾਮਿਲ ਕਰਦੇ। ਇਹ ਲਾਲ ਪਰੀ ਕਬੂਤਰ ਨੇ ਅਸਲ ਪਿਓਰ? ਹਾਂਜੀ, ਉਹ ਜੀ ਵੱਡਾ ਲਾਲ ਤੂਫਾਨ ਕਬੂਤਰ ਹੈ ਉਸਤਾਦ ਦਾ, ਤੇ ਇਹ ਉਹਦਾ ਪੁੱਤਰ ਹੈ। ਦੋਸਤੋ ਤੁਹਾਨੂੰ ਇੱਕ ਚੀਜ਼ ਦਿਖਾਵਾਂ ਲਾਲ ਪਰੀ ਦੀ, ਇਹਨਾਂ ਦੇ ਮੋਢੇ ਦੇ ਬਟਸਾ ਜ਼ਰਾ ਕਲੋਜ਼ ਕਰਕੇ ਨਾ ਲਾਲ ਛੱਟੇ ਦੇ ਦਿਖਾਓ। ਇਹਨੇ ਆਹ ਵਾਲਾ ਲਾਲ ਪਰ ਵੀ ਦਿਖਾਇਆ, ਇਹ ਵਾਲਾ, ਇਹ ਦੇਖੋ, ਇਹ ਦੇਖੋ, ਹੋਰ ਕਲੋਜ਼ ਕਰਿਓ, ਬਿਲਕੁਲ ਇਕੱਲਾ ਇਕੱਲਾ ਵਾਲ ਵਿਖਾ ਦਿਓ। ਚਲੋ ਜੀ ਦੋਸਤੋ, ਮੈਂ ਹਾਂ ਇਕੱਲਾ ਇਕੱਲਾ ਵਾਲ, ਇਕੱਲਾ ਇਕੱਲਾ ਤਾਨਾ ਬਾਨਾ ਜਿਹੜਾ ਨਾ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਹੁਣ ਇਸ 'ਚ। ਸੁਬਹਾਨ ਅੱਲਾਹ, ਮਾਸ਼ਾਅੱਲਾ। ਇਹ ਲਾਲ ਪਰੀ ਕਬੂਤਰ ਨੇ ਉਸਤਾਦ ਮਲਿਕ ਮੁਬੱਸ਼ਰ ਸਾਹਿਬ, ਔਰ ਅੰਦਰ ਦੇ ਪਰਾਂ ਦੀ ਜਿਹੜੀ ਕਟਿੰਗ ਹੈ ਨਾ, ਇਹ ਤੁਸੀਂ ਅੱਜ ਯਾਦ ਰੱਖ ਲਓ, ਮੈਂ ਬਹੁਤ ਸਾਰੇ ਇੰਟਰਵਿਊ 'ਚ ਦਿੱਤੀ। ਇਹ ਕੋਈ ਕੁਦਰਤ ਨੇ ਸਪੈਸ਼ਲ ਕਟਿੰਗ ਕੀਤੀ ਹੈ, ਟਿਪ ਬਾਹਰ ਕੱਢ ਕੇ ਇਹ ਕਟਿੰਗ ਕੀਤੀ ਹੈ। ਦੇਖੋ ਇਹ ਉੱਤੋਂ ਟਿਪ ਬਾਹਰ ਕੱਢ ਕੇ ਇਹ ਕਟਿੰਗ ਕੀਤੀ ਹੈ, ਟਿਪ ਬਾਹਰ ਕੱਢ ਕੇ ਇਹ ਕਟਿੰਗ ਕੀਤੀ। ਇਹ ਅਸਲ ਬਰੀਡਰ ਕਬੂਤਰਾਂ ਦੀ ਕਟਿੰਗ ਹੈ। ਹੁਣ ਮੈਂ ਇਹਨਾਂ ਦਾ ਤੁਹਾਨੂੰ ਰਿਜ਼ਲਟ ਪੁੱਛ ਕੇ ਦੱਸਦਾ। ਬਸ਼ਰ ਬਾਈ, ਇਹਦਾ ਕੀ ਰਿਜ਼ਲਟ ਹੈ ਤੁਹਾਡੇ ਕੋਲ? ਰਹਿਣ ਬਾਈ, ਪਿਛਲੇ ਸਾਲ ਇਹਨੇ ਤਿੰਨ ਪੱਟੀਆਂ ਪੱਟੀਆਂ, ਤਿੰਨੇ ਮੇਰੇ ਕੋਲ ਬਾਜ਼ੀ 'ਚ ਆਏ ਸਨ। ਅੱਛਾ ਜੀ, ਨਹੀਂ ਹੋਏ। ਮਾਸ਼ਾਅੱਲਾ,
तो जी यह कबूतरी उस्ताद ने नाल लाई है। वड्डा कबूतर सी लाल तूफान ओहदा पुत्र सी ते उस्ताद होना ने यह कबूतरी नाल लाई और उन्होंने कहा इहदे विच इक पर टैडी भी शामिल है। ਇਸੇ ਖਾਨਦਾਨ ਦੀ ਕਬੂਤਰੀ ਇਹਦੇ ਵਿੱਚ ਵੀ ਪਾਏ ਨੇ ਇੱਕ ਹੱਥ ਇੱਕ ਹੱਥ ਟੈਡੀ ਪਲਾ ਕੇ ਨਿਕਲੀ ਇੱਕ ਹੱਥ ਟੈਡੀ ਇੱਕ ਹੱਥ ਲਾਲ ਤੂਫਾਨ ਅੱਛਾ ਹਾਂਜੀ ਨਜ਼ਰ ਹੀ ਆ ਰਿਹਾ ਯਾਨੀ ਕਿ ਅਸੀਂ ਸਮਝ ਲਓ ਕਿ ਮਾਮਾ ਭਾਂਜੀ ਜੋੜਾ ਲੱਗਿਆ ਠੀਕ ਠੀਕ ਅੰਦਰ ਦੇ ਪਰ ਵੀ ਦਿਖਾਓ ਬੱਚਾ ਔਰ 1 2 3 4 5 ਅੰਦਰ ਦੇ ਆ 5 ਪਰ ਲਾਜ਼ਮੀ ਦਿਖਾਓ ਜੀ ਦੇਖ ਲਓ ਦੋਸਤੋ ਕੈਸੀ ਕਟਿੰਗ ਹੈ ਇਹਦੀ ਦੁੰਮ ਦੇਖੋ ਕੈਸੀ ਕਿੰਨੀ ਕੁ ਦੁੰਮ ਆ ਫਿਰ जी लाल तूफान का पुत्र है जी करो प्रयोग लो जी तूफान होए मीह होए गुम्मा होए इस कबूतर का काम खुडे चो निकलिया तो उठ के समान च वड़ जाना थले कोई शह नहीं फिरेगी इस नसल च उठदे सार सब तो पहले बंद जाने वाले है कबूतर और हाइट च उड़न वाले कबूतर है माशाल्लाह बहुत मैं मैंने माफी लाई अच्छा नहीं हूँ मतलब सही है इतना जोड़े हैं काले बहुत उठे अच्छा चंगा उठे जब लम्बा उठे रात भी बड़ी लगी क्या लो जी एक कबूतरी लगी इस पट्ठे के नाल करीब करो जरा पूरा इहदा हर शायद कढ लो बाहर होर हुण मजा आया माशाल्लाह जी इस रंग नाल वैसे ही सानू मोहब्बत है लेकिन देखो कैसी कटिंग और कैसी शेप बनी है कुंजी दी कबूतर आके हम बैठे है ते कुछ कबूतर ऊपर भी निकल आए और आके बैठ के तो माशाल्लाह गुड़कते पे कबूतर उन्होंने टाइम का 4 4:30 5 का कोई उन्होंने मसला नहीं बड़े हैप्पी हैप्पी उड़ रहे और बड़ा इंजॉय कर रहे कबूतर माशाल्लाह लो जी दोस्तों उम्मीद है तुहानू ये शौक पसंद आया होगा मुबशर भाई दे कोल असीं आए सी ते मैं कहा तुहानू शौक भी करा दीए और गपशप भी हो जाए तो इंशाल्लाह ताला कोशिश करांगे इतवार वाले दिन भी उस्ताद होना कबूतर की कवरेज करके तुहानू दिखाईए अल्लाह ताला खैर करे और इत्थे मजा आएगा शौक का अपना ख्याल रखियो 200 250 270 जितने भी देखने वाले सुनने वाले सारे का बहुत बहुत शुक्रिया और यूट्यूब चैनल सबसक्राइब कर लो birdnews.zenjet के नाम से इंशाल्लाह ये वीडियो तुहानू लाइव तो बाद चैनल के उपर मिलेगी तुसी सारे दोस्त चैनल लाइव तो सबसक्राइब कर लो ताकि जिहड़ा ये रिकॉर्ड वीडियो का सिलसिला तुहाडे तक आसानी नाल पहुँच सके और नाल मेरे भाई आके बैठे ने अज सुमान वर साहब इन्हां दी मुहब्बत और प्यार है इन्होंने अज अपना बड़ा टाइम दिता और असीं इकट्ठे ही इत्थे आए और आके उस्ताद दा शौक भी किया भट्ट साहब ने बड़ा टाइम दिता बहुत बहुत शुक्रिया भट्ट साहब मेहरबानी लो जी दोस्तों इंशाल्लाह मुलाकात होंगी दोबारा बख्याल रखियो अल्लाह हाफिज़।